मैं तो खुश रहो बस ਇਹ ਜਿਹੜਾ ਹਾਸਾ ਕੋਈ ਨਹੀਂ ਬਾਕੀ ਸਾਰਾ ਕੁਝ ਆਉਂਦਾ ਰਹਿਣਾ ਇਸੇ ਵਾਸਤੇ ਪਤਾ ਜਿਹੜਾ ਅੱਜ ਇਹ ਨਾ ਤੁਹਾਡੇ ਕੋਲ ਖੜਾ ਵਾ ਇੰਨੇ ਪਾਣੀ 'ਚ ਆਇਆ ਉਹ ਨਹੀਂ ਆਇਆ ਤੁਹਾਡੇ ਨਾਲ ਕਿ ਮਾਰੇ ਕਿ ਇੱਕ ਬੰਦਾ ਫਸਿਆ ਹੋਇਆ ਉਹਦੇ ਕੋਲ ਜਾਣ ਦੇ ਨਾਲ ਉਹਦਾ ਮਨ ਹਲਕਾ ਹੁੰਦਾ ਤੁਹਾਡਾ ਇਹ ਸੁਨੇਹਾ ਜਿਹੜਾ ਇਹਨਾਂ ਰਾਹੀਂ ਸਰਕਾਰ ਕੋ ਜਾਂਦਾ ਇਹਨਾਂ ਨੂੰ ਲੈ ਕੇ ਆਉਂਦਾ ਇਹ ਜਾ ਕੇ ਦੱਸਣ